चकली या चाह राइट नाउ सो इट्स लाइक टू मच रेनिंग आउटसाइड छोटे मोटर की चाह तो फड़ ली आप एंड इट्स टाइम कि हम अपने हो जाए ट्रक वाल मूह करके चलिए अंदर बिकॉज मीह पी जाता एंड ठंड ठुंड लग जाए वो खड़े ट्रक अपना एंड आप चलने तो पहले एक चीज़ जरूर नोटिस करनी है ये ट्रक के मैं दिखाना अब मैं कि लाइक सैकेंड थॉट्स आते पे ने सो आ जो लैवलर लाइक लैवलर नहीं मतलब मैं गनेजेस रखिया ने इदा करके स्टैपा मार के हरेक देख एक पांच पांच गनेज ने सो मैं कन्फ्यूज हाँ आह तो सैट है पर यह मैं सैकेंड थॉट पाती पी है भी यार हेल्दी पी है थोड़ी जी बट मैनू नहीं लगता कितने भी जाऊगी बट ये तो निगरानी रखते जाना पैना अपन हूँ हाँ जी सो सत श्रीकाल राम राम तो सारे किदा जी सो होपफुली सारे वधिया होवोंगे सो बहुत टाइम बाद मैं वीडियो बनाने लगे एंड अज आप चले हैं जी थंडर बे सो विनीपैग तो थंडर बे इज लाइक 8 घंटे ड्राइव है जी सो 8 घंटे ड्राइव करके ही निपट देना पहाड़ा अज अपना सो अज राती जाके चलते हैं तो उत्थे रुकांगे रात नूं एंड पोर्ट जी तो डिलीवरी मतलब बंदरगाह तो डिलीवरी होनी है जी पिकअप सॉरी डिलीवरी नॉट पिकअप सो पिकअप करते हैं तो बड़े रहो मेरे नाल एंड तक एंड लेट्स सी किवें चलता अपना ट्रिपे वाला सो अज मीह पै रहे जोर शोर नाल सो मीह दे विच ही सफर कटना पैना थोड़ा जहा पहाड़ी इलाका थंडर बे वाला एरिया सो ध्यान ही चलना पैना अज नहीं तो मैं जाके राजी नहीं होंगे इस एरिए से बट लाइक जाना ही पैना पापी पेट का सवाल है मुंडे जाना ही पवेगा पता स्कूल की भी टैंकी लाइक ऑलमोस्ट अद्धी नाल थले हो चुकी है सो मैं चाहना बिफोर लिविंग मैनिटोबा या बिफोर लिविंग अपना विनीपैग आप तेल पवा ही लिए क्योंकि उत्थे जाके भी पवा ही पैना सो बेटर टू बी सेफ दैन टू बी लेट सो आप पवाने हूँ ही तेल इधरों 15-20 मिनट की ड्राइव तीन आना एक पेट्रो पास कैंड एक अपना एंड अपनी कंपनी पेट्रो पास तो ही पवादी है सो उधरों ही पवाने तेल तो ये भी पेट पूजा करा दी ट्रक की आप पहुंच गए पेट्रो पास तो पवा दिए तेल सो मीनवाइल अपना फ्यूलअप हो रहा है एंड तुहानू पता जिवें कनेडा दे विच सिर्फ एक पासे ही फ्यूलअप हुंदा सो एक फ्यूलअप हो रहा आप माड़ी आह वाली स्ट्रैप चेक कर लीए जिहड़ी मैं पहला दस चुका ये मैं थोड़ी जी हरे लगती है भी इट्स नॉट सेफ सो आप इन करते हैं दोबारा तो देखते हैं कि हिसाब किताब बनता है इधरों का कोई हिला नहीं हो सकता आप दूजे पासे भज के चल रहे तो मैं सोच रहा इधरों स्ट्रैप पा के उपरों की घुमा देव सो इतना जिम्मे सिक्योर जी रहनगियाँ सो हजे तेल पै गया जी अपने 255 लीटर इधरले पासे कट हो गया हूँ आप चलते हैं दूजे वाले पासे हाले तेल भी पवाने सो पाइए तेल आप नंबर सैटेलाइट पैना हो गया शुरू तेल इधर भी बट इधरले पासे कोई हिच नहीं हैगी सो जिमें कि जो आप स्ट्रैप घुमा के पाने सो इदा करते हैं इधरों चक के उधरों फेर दें फिर होर की हो सकता दैट्स लास्ट सोल्यूशन वी गॉट सो यही करना पैना मारिए स्ट्रैप इधरों सो अपनी डैनेज होगी सिक्योर राइट नाउ क्योंकि एक स्ट्रैप जी आप बिंगी करके पाती एंड अपना तेल भी पै गया सो दोनों काम अपने हो गए डन सो भाई उन्हें है चढ़ती कला च राइट नाउ चढ़ते हैं GT रोड से देख रहे कि मेरा सफर निकलू क्योंकि जाते जाते अपने रात हो ही जानी है मित्रों 7.5 घंटे सफर रह गया एंड कहते दिल्ली अभी बहुत दूर है भैया बहुत ज्यादा दूर है सो जो आप थंडर बे वाले राह पर होंगे जी से है 11-17 नंबर हाईवे राइट नाउ पर जा रहे हैं सो 11-17 नंबर हाईवे जाता थंडर बे नू बट जेडे भी मेरे वीर भरा चल रहे हैं थोड़ा ध्यान ना चलो बिकॉज ये है सिंगल रोड हाईवे तो रीसेंटली अपने दो एक पंजाबी वीर तो एक केरला का भाई मरिया रीसेंटली एक्सीडेंट होकर
ਸੋ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਸਹੀ ਚੱਲਦੇ ਹੋ ਸਭ ਕੁਛ ਸਹੀ ਚੱਲੋ ਮੋਢਲੇ ਵਾਲੇ ਬੰਦੇ ਦਾ ਵੀ ਦਿਮਾਗ ਫਿਰਿਆ ਹੋ ਸਾਹਿਬ ਦਾ ਸੋ ਬਾਈ ਬਣਿਆ ਧਿਆਨ ਨਾਲ ਆਪਣਾ ਹਾਈਵੇ 'ਤੇ ਚਲਾਇਆ ਕਰੋ ਐਂਡ ਥੋੜ੍ਹਾ ਰਿਸਕੀ ਆ ਕੰਮ ਇਹਦੇ ਲਈ ਪਾਸੇ ਬਟ ਹੌਸਲਾ ਜਿਹਾ ਰੱਖ ਕੇ ਤੁਰਨਾ ਹੀ ਪੈਂਦਾ ਬਟ ਯਾ ਮੇਕ ਸ਼ੋਰ ਹਮੇਸ਼ਾ ਹੀ ਆਪਣਾ ਪ੍ਰੀਕੋਸ਼ਨ ਰੱਖੋ ਅਤੇ ਅੱਖਾਂ ਹਮੇਸ਼ਾ ਸੜਕ 'ਤੇ ਆਲ ਦਾ ਟਾਈਮ ਅਤੇ ਕੌਨਸ਼ੀਅਸ ਹੋ ਕੇ ਚਲਾਓ ਪੂਰਾ ਐਕਸਟਰਾ ਐਕਸਟਰਾ ਕੌਨਸ਼ੀਅਸ ਹੋ ਫਰੈਂਡੋ ਜੀ 11-17 ਹਾਈਵੇ ਦੇ ਉੱਤੇ ਇੰਨੀ ਕੁ ਕੰਸਟਰਕਸ਼ਨ ਚੱਲ ਰਹੀ ਹੈ ਜਿਵੇਂ ਆਹ ਦੇਖੋ ਖੜੀ ਬੀਬੀ ਲੈ ਗਏ ਸੋ ਸਾਰਾ ਕੰਸਟਰਕਸ਼ਨ ਏਰੀਆ ਸੋ ਇੰਨੀ ਕੁ ਜ਼ਿਆਦਾ ਕੰਸਟਰਕਸ਼ਨ ਚੱਲਦੀ ਪਈ ਆ ਪੂਰਾ ਲਾਈਕ ਤੁਹਾਨੂੰ ਲਾਈਕ ਅੱਧੇ ਅੱਧੇ ਘੰਟੇ ਬਾਅਦ ਹੀ ਰੁਕਣਾ ਪੈਂਦਾ ਇਟਸ ਦੈਟ ਬੈਡ ਬਟ ਐਨੀ ਵੇਜ਼ ਚਲੋ ਖਿੱਚਦੇ ਕੰਮ ਪਹੁੰਚੇ ਟਾਈਮ ਸਿਰ ਆਪਣੇ ਵਿੱਚ ਸੋਣਾ ਜਾ ਕੇ ਮਤਲਬ ਇੰਨਾ ਹਨੇਰਾ ਹੋਇਆ ਪਿਆ ਰਾਈਟ ਨਾਓ ਐਂਡ ਆਹ ਮੂਹਰੇ ਜਿਹੜਾ ਗੱਡੀ ਵਾਲਾ ਜਾ ਰਿਹਾ ਇਹਨੂੰ ਜਮਾਂ ਵੀ ਅਕਲ ਨਹੀਂ ਹੈਗੀ ਦੇਖੋ ਜੀ ਸਿੰਗਲ ਰੋਡ ਆ ਸਿੰਗਲ ਹਾਈਵੇ ਹੈ ਨਾ ਅਤੇ ਇਹਦੀਆਂ ਕੋਈ ਲਾਈਟਾਂ ਔਨ ਨਹੀਂ ਹੈਗੀਆਂ ਜੇ ਮੈਂ ਲਾਈਟਾਂ ਮਾਰੂੰ ਫਿਰ ਜਾ ਕੇ ਪਤਾ ਲੱਗਦਾ ਵੀ ਹਾਂ ਚੱਲ ਗੱਡੀ ਤਾਂ ਕੋਈ ਜਾ ਰਹੀ ਹੈ ਗੱਡੀ ਕਾਲੇ ਰੰਗ ਦੀ ਗੱਡੀ ਕੋਈ ਲਾਈਟਾਂ ਔਨ ਨਹੀਂ 11-17 ਹਾਈਵੇ 'ਤੇ ਫਾਈਨਲੀ ਬਾਈ ਨੂੰ 50 ਫਲੈਸ਼ਾਂ ਮਾਰਨ ਤੋਂ ਬਾਅਦ ਬਾਈ ਨੂੰ ਅਕਲ ਆਈ ਅਤੇ ਉਹਨੇ ਲਾਈਟਾਂ ਜਗਾ ਲਈਆਂ ਸੋ ਹੁਣ ਸ਼ੁਕਰ ਆਈ ਲੋਕ ਬਚੇ ਰਹਿਣਗੇ ਅਸੀਂ ਬਚੇ ਰਹਾਂਗੇ ਆਲਮੋਸਟ 10 ਮਿੰਟ ਡਰਾਈਵ ਕਰਦੇ ਸਾਰੀ ਦੂਜਾ ਸਟੋਪ ਸਾਈਨ ਆ ਗਿਆ ਜੀ ਇਹਦਾ ਮਤਲਬ ਮੂਹਰੇ ਫੇਰ ਕੰਸਟਰਕਸ਼ਨ ਆ ਗਈ ਪਿਛਲੇ 2 ਘੰਟਿਆਂ ਤੋਂ ਮੈਂ ਅੱਧਾ ਅੱਧਾ ਘੰਟਾ ਰੁਕ ਹੀ ਰਿਹਾ ਸਾਰਾ ਡਰਾਈਵ ਤਾਂ ਸਿਰਫ ਅੱਧਾ ਘੰਟੇ ਕੀਤਾ ਸੋ ਇਟਸ ਸੋ ਫਰਸਟ੍ਰੇਟਿੰਗ ਰਾਈਟ ਨਾਓ ਬਟ ਚਲੋ ਐਨੀਵੇਜ਼ ਇਹ ਤਾਂ ਛੋਟਾ ਜਿਹਾ ਹੀ ਆ ਉਹਨਾਂ ਨੇ ਜ਼ਿਆਦਾ ਟਾਈਮ ਨਹੀਂ ਲੱਗਣਾ ਸੋ ਹੋਪਫੁਲੀ ਇੱਥੋਂ ਜਲਦੀ ਡਨ ਹੋ ਕੇ ਚਾਹ ਚੋੜੀ ਹੈ ਯਾਰ ਨੀਂਦ ਹੀ ਸ਼ੁਰੂ ਹੋ ਗਈ ਹੁਣ ਕਹਿੰਦੇ ਕਿੱਥੇ ਆ ਗਏ ਉਹ ਮੈਂ ਕਿਹਾ ਜੀ ਉੱਥੇ ਆ ਗਏ ਜਿੱਥੇ ਚਾਹ ਮਿਲਦੀ ਹੈ ਇੱਥੋਂ ਮਿਲਦੀ ਹੈ ਜੀ ਮਸਾਲੇ ਵਾਲੀ ਚਾਹ ਅਤੇ ਜਿੱਥੇ ਚਾਹ ਉੱਥੇ ਰਾਹ ਸੋ ਆਪਾਂ ਚੱਲੀਏ ਅੰਦਰ ਅਤੇ ਚਾਹ ਚੋ ਪੀਏ ਫਿਰ ਕਰਦੇ ਹਾਂ ਅਗਲੀ ਕਾਰਵਾਈ ਸੋ 4 ਘੰਟੇ ਡਰਾਈਵ ਕਰਨ ਤੋਂ ਬਾਅਦ ਜੀ ਆਪਾਂ ਰੁਕ ਚੁੱਕੇ ਹਾਂ ਆਪਣੀ ਬ੍ਰੇਕ ਪਾਉਣ ਲਈ ਇੱਥੇ ਰੁਕਦੇ ਹਾਂ ਅਤੇ ਆਪਾਂ ਰੁਕੇ ਹਾਂ ਜੀ ਡਰਾਈਡਨ ਆ ਕੇ ਇੱਥੇ ਹੈਗਾ ਐਸੋ ਹਸਕੀ ਸੋ ਇੱਥੇ ਮਿਲਦੀ ਹੈ ਇਹਨਾਂ ਦੀ ਸਪੈਸ਼ਲ ਮਸਾਲੇ ਵਾਲੀ ਚਾਹ ਸੋ ਚਾਹ ਪੀਂਦੇ ਹਾਂ ਘੈੜੇ ਜਿਹੇ ਹੋ ਕੇ ਬਹਿੰਦੇ ਹਾਂ ਸੋ ਨਾਲੇ ਜਦੋਂ ਚਾਹ ਮਿਲਦੀ ਹੋਵੇ ਤੁਹਾਨੂੰ ਫਿਰ ਤੁਹਾਨੂੰ ਪਤਾ ਵੀ ਆਪਣੇ ਟਿਮਟੋ ਮੋਟਰ ਵਾਲੀਆਂ ਚਾਹਾਂ ਤਾਂ ਫਿੱਕੀਆਂ ਪੈਂਦੀਆਂ ਨੇ ਜੀ ਮਸਾਲਾ ਚਾਹ ਮੂਹਰੇ ਸੋ ਇੱਧਰੋਂ ਜਾਣ ਲੱਗੇ ਹਮੇਸ਼ਾ ਪੀਂਦਾ ਹੀ ਪੀਂਦਾ ਜੈਕਟ ਜੁਕਟ ਪਾ ਲਈਏ ਕਿਉਂਕਿ ਬਾਹਰ ਹੋ ਗਈ ਹੈ ਠੰਡ ਥੋੜ੍ਹੀ ਜਿਹੀ ਅਤੇ ਵਿਚਾਰ ਆਵੇ ਆਪਣਾ ਸੋ ਚੱਲਦੇ ਅੰਦਰ ਅਤੇ ਨਾਲੇ ਚੱਕਦੇ ਹਾਂ ਚਾਹ ਸੋ ਆਪਾਂ ਜਦੋਂ ਅੰਦਰ ਜਾਂਦੇ ਹਾਂ ਜੀ ਇਹਨਾਂ ਕੋਲ ਪਕੌੜੇ ਪਕੌੜੇ ਵੀ ਪਏ ਹੁੰਦੇ ਆ ਬਟ ਰਾਈਟ ਨਾਓ ਖਤਮ ਨੇ ਐਂਡ ਆਹ ਪਈ ਮਸਾਲਾ ਚਾਹ ਸੋ ਚੱਕਦੇ ਹਾਂ ਅੰਦਰੋਂ ਕੱਪ ਐਂਡ ਪਾਉਂਦੇ ਹਾਂ ਚਾਹ ਜੀ ਗਰਮ ਗਰਮ ਪੂਰੀ ਫਰੈਸ਼ ਇਹਨਾਂ ਨੇ ਫਰੈਸ਼ ਹੀ ਬਣਾਉਂਦਾ ਜੀ ਮੋਸਟ ਆਫ ਦਾ ਟਾਈਮ ਐਂਡ ਸ਼ੂਗਰ ਤੁਸੀਂ ਬਾਅਦ 'ਚੋਂ ਪਾਉਂਦੇ ਹੋ ਆਫਟਰਵਰਡਸ ਸੋ ਸ਼ੂਗਰ ਫਰੀ ਬਣੀ ਹੁੰਦੀ ਹੈ ਪੂਰੀ ਈਵਨ ਇੱਥੇ ਇੰਡੀਅਨ ਸਟਾਈਲ ਦੀ ਮਟਰ ਹੀ ਪਈ ਹੁੰਦੀ ਹੈ ਅਤੇ ਕੇਕ ਪਿਆ ਹੁੰਦਾ ਜਿਹੜਾ ਇੰਡੀਆ ਦੇ ਵਿੱਚ ਮਿਲਦਾ ਚੱਕ ਲਈ ਆਪਾਂ ਚਾਹ ਰਾਈਟ ਨਾਓ ਸੋ ਅੱਜ ਤਾਂ ਚਾਹ ਦੇ ਹੀ ਚਰਚੇ ਹੋਏ ਪਏ ਬਹੁਤ ਜ਼ਿਆਦਾ ਬਿਕੋਜ਼ ਇੰਨੀ ਕੁ ਤੋੜ ਜੀ ਨਹੀਂ ਲੱਗੀ ਹੁੰਦੀ ਜਿਵੇਂ ਚਾਹ ਦੀ ਉਹ ਹਾਲ ਹੋਇਆ ਪਿਆ ਸੀ ਸੋ ਚਾਹ ਚੱਕ ਲਈ ਆਪਾਂ ਇੱਧਰੋਂ ਨਿਕਲਦੇ ਹਾਂ ਹੁਣ ਟੂਵਰਡਸ ਥੰਡਰ ਬੇ ਸੋ ਇੱਧਰੋਂ 4 ਘੰਟੇ ਰਾਹ ਹੈਗਾ ਵਿਚ ਇਜ਼ ਨੋਟ ਬਹੁਤ ਵੱਡੀ ਗੱਲ ਨਹੀਂ ਹੈਗੀ ਸੋ 4 ਘੰਟੇ ਰਾਹ ਕੱਢ ਦਾਂਗੇ ਚਾਹ ਦੇ ਸਹਾਰੇ ਸੋ ਚੱਲਦੇ ਹਾਂ ਪਹੁੰਚ ਗਏ ਸੀਗੇ ਜੀ ਜਿੱਥੇ ਸਵੇਰੇ ਚੱਕਣਾ ਸਮਾਨ ਬਟ ਅਨਫੋਰਚੁਨੇਟਲੀ ਇਹਨਾਂ ਨੇ ਕਰ ਰੱਖਿਆ ਗੇਟ ਬੰਦ ਮੈਨੂੰ ਮੇਰਾ ਫਰੈਂਡ ਕਹਿੰਦਾ ਯਾਰ ਗੇਟ ਖੁੱਲ੍ਹਾ ਹੋਣਾ ਬਟ ਉਹਨੂੰ ਬੰਦ ਕਿਉਂ ਕੀਤਾ ਹੋਇਆ ਇਹਨਾਂ ਨੇ ਸੋ ਆਪਾਂ ਕਰਦੇ ਹਾਂ ਜੀ ਦੇਖਦੇ ਹਾਂ ਉਹ ਅੱਛਾ ਇੱਧਰ ਟਰੱਕ ਖੜ੍ਹੇ ਨੇ
ਸੋ ਇਧਰਲੇ ਪਾਸੇ ਟਰੱਕ ਖੜੇ ਨੇ ਦੇਖ ਸਕਦੇ ਸੋ ਆਪਾਂ ਇਹਨਾਂ ਨਾਲ ਹੀ ਕਾਰਵਾਈ ਜੀ ਪਾ ਦਿੰਦੇ ਇਹਨਾਂ ਦੇ ਨਾਲ ਹੀ ਐਂਡ ਫਿਰ ਸਵੇਰੇ ਮੂਵ ਕਰਕੇ ਸਮਾਨ ਸਮੂਨ ਚੱਕ ਲਾਂਗੇ ਉਹਨਾਂ ਨੂੰ ਇੱਥੇ ਲਾ ਦਿੰਦੇ ਟਰੱਕ ਪਤਾ ਜੀ ਬੈਕ ਅਤੇ ਪੁੱਲ ਕਰਤੀ ਬ੍ਰੇਕਾਂ ਬ੍ਰੇਕਾਂ ਪੁੱਲ ਪੁੱਲ ਕਰਕੇ ਹੁਣ ਆ ਗਿਆ ਜੀ ਵੇਲਾ ਬ੍ਰੇਕ ਲੈਣ ਦਾ ਮਤਲਬ ਸਲੀਪ ਲੈ ਲਈਏ ਕਿ ਬਿਕੋਜ਼ ਸਵੇਰੇ ਉੱਠਣਾ ਆਪਾਂ 8 ਵਜੇ 8:30 ਲੋਡ ਕਰਨਾ ਸ਼ੁਰੂ ਕਰ ਦਿੰਦੇ ਹਾਂ ਸੋ ਆਪਾਂ 7:30 ਉੱਠ ਕੇ ਫਰੈਸ਼ਨ ਅਪ ਹੋ ਕੇ ਲਾਈਨ 'ਚ ਲਾ ਗਿਆ ਨਾ ਜੀ ਕਿਉਂਕਿ ਸਵੇਰੇ ਲੋਡ ਕਰਕੇ ਫਿਰ ਫਰਾਈਡੇ ਹੈ ਸੋ ਹੈਵ ਟੂ ਬੀ ਹੋਮ ਫਰਾਈਡੇਜ਼ ਯੂ ਨੋ ਸੋ ਫੋਰ ਨਾਓ ਸਲੀਪ ਲੈਂਦੇ ਹਾਂ ਅਤੇ ਮਿਲਦੇ ਤੁਹਾਨੂੰ ਸਵੇਰੇ ਉੱਠ ਕੇ ਹਾਂਜੀ ਸੋ ਸਵੇਰੇ ਹੀ ਬਾਈ ਨੇ ਆ ਕੇ ਉਠਾ ਦਾ ਆਪਣਾ ਸੀਗਾ ਐਸਕੋਟ ਵਾਲਾ ਬੰਦਾ ਕਿਉਂਕਿ ਉਹ ਦੇਖੋ ਜਾਂਦਾ ਪਿਆ ਐਂਡ ਧੁੰਦ ਹੀ ਧੁੰਦ ਵੀ ਪਈ ਹੈ ਰਾਈਟ ਨਾਓ ਮੌਸਮ ਦਾ ਤਾਂ ਬੁਰਾ ਹਾਲ ਹੋ ਰੱਖਿਆ ਉਹ ਹੈਗਾ ਜੀ ਚੈਕਿੰਗ ਬੂਥ ਆਪਣੇ ਤਿੰਗ ਸਭ ਕੋਈ ਬੈਠਾ ਇੱਥੇ ਦੋ ਬਾਈ ਨੂੰ ਫੋਲੋ ਕਰਦੇ ਕਰਦੇ ਆਪਾਂ ਚੱਲਿਆ ਅੰਦਰ ਮੈਨੂੰ ਤਾਂ ਹਜੇ ਵੀ ਨੀਂਦ ਲਾਈਕ ਹਜੇ ਵੀ ਨੀਂਦ ਨੇ ਘੇਰਾ ਪਾ ਰੱਖਿਆ ਰਾਈਟ ਨਾ ਟੈਂਪਰੇਚਰ ਤਾਂ ਠੀਕ ਆ ਬਟ ਲਾਈਕ ਧੁੰਦ ਦੇਖੋ ਕਿੰਨੀ ਆ ਬੁਰਾ ਹਾਲ ਹੋਇਆ ਪਾ ਧੁੰਦ ਕਰਕੇ ਪਰ ਇਹ ਪਿਆ ਸਾਰੇ ਪਾਸੇ ਐਂਡ ਦੋ ਟਰੱਕਸ ਔਲਰੇਡੀ ਖੜ੍ਹੇ ਨੇ ਕਾਇਮ ਖੜ੍ਹਾ ਅਤੇ ਮਗਰ ਤੀਜੀ ਆਪਣੀ ਵਾਰੀ ਜਿਹਨੂੰ ਘੁੰਮਾ ਕੇ ਪਿੱਛੇ ਲਾਉਣਾ ਸੋ ਠੰਡ ਮੈਂ ਨਿਕਲ ਕੇ ਨਹੀਂ ਦੇਖਿਆ ਜੀ ਬਾਹਰ ਕਿੰਨੀ ਠੰਡ ਔਰ ਜਿਸ ਹਿਸਾਬ ਦੇ ਹਾਲਾਤ ਨੇ ਠੰਡ ਬਹੁਤ ਹੀ ਪਿਆ ਆਹ ਦੇਖੋ ਜੀ ਕਿੱਡੀ ਵੱਡੀ ਸ਼ਿਪ ਖੜ੍ਹੀ ਆ ਇੱਧਰੋਂ ਸ਼ੁਰੂ ਹੋ ਗਏ ਬਾਬਾ ਜੀ ਇੱਥੇ ਖਤਮ ਹੋ ਰਹੀ ਹੈ ਇਹ ਕਿਆ ਬਾਤ ਹੈ ਕਿੰਨਾ ਸਮਾਨ ਆਉਂਦਾ ਜੀ ਇਹਦੇ ਵਿੱਚ ਲਾਈਕ ਸ਼ਿਕਾਗੋ ਵਗੈਰਾ ਤੋਂ ਹੋਰ ਕਿਸੇ ਟਰਮੀਨਲ ਤੋਂ ਆਉਂਦਾ ਹੁੰਦਾ ਸੋ ਅੱਜ ਆਪਣੇ ਲੋਡ ਕਰਨੀਆਂ ਜੀ ਆਹ ਵਾਲੀ ਪਾਈਪਾਂ ਇਹਨਾਂ ਨੇ ਜੋ ਕਿ ਇੱਧਰੋਂ ਹੀ ਆਈਆਂ ਹੁੰਦੀਆਂ ਬਾਈ ਨੇ ਆਪਾਂ ਨੂੰ ਕਰਵਾ ਤਾ ਜੀ ਇੱਥੇ ਆ ਕੇ ਪਾਰਕ ਅਤੇ ਆਪਣੀ ਤੀਜੇ ਨੰਬਰ 'ਤੇ ਬਾਰੀ ਹੋਣੀ ਆ ਸੋ ਫਰੈਸ਼ਨ ਅਪ ਹੋਈਏ ਫੁਰਨਾ ਆਉਂਦਾ ਜੀ ਫਰੈਸ਼ਨ ਅਪ ਹੋ ਕੇ ਪਾਣੀ ਪੂਣੀ ਪੀਂਦੇ ਹਾਂ ਐਂਡ ਨਿਕਲਦੇ ਹਾਂ ਬਾਹਰ ਸੋ ਬਾਹਰ ਤਾਂ ਇੰਨੀ ਠੰਡ ਹੈ ਨਹੀਂ ਜੀ ਸਿਰਫ ਧੁੰਦ ਨੇ ਹੀ ਬੁਰਾ ਹਾਲ ਕਰ ਰੱਖਿਆ ਦੇਖ ਸਕਦੇ ਹੋ ਦੇ ਪਿੱਛੇ ਵੀ ਸਾਰੇ ਬੱਚੇ ਸੋ ਰਾਈਟ ਨਾਓ ਆਹ ਵਾਲੇ ਜਿਹੜੇ ਲੈਵਲਰਸ ਨੇ ਇਹ ਕਰਨੇ ਆ ਅੱਗੇ ਨੂੰ ਮੂਵ ਮਤਲਬ ਟਿਲ ਦਾ ਫਰੰਟ ਅਤੇ ਇਹਨਾਂ ਨੂੰ ਖੋਲ੍ਹ ਕੇ ਟਰਨਿਜਸ ਨੂੰ ਖਿਲਾਰਨਾ ਪੂਰੇ ਡੈੱਕ ਦੇ ਆਪਦੇ 'ਤੇ ਸੋ ਫਟਾਫਟ ਉਹ ਕਰਨਾ ਪੈਣਾ ਰਾਈਟ ਨਾਓ ਬਿਫੋਰ ਇਹ ਲੋਡ ਕਰ ਦੇਣਾ ਸੋ ਖਿੱਚ ਲਓ ਕੰਮ ਮੇਰੇ ਵੀਰੋ ਬਿਕੋਜ਼ ਚਾਹੇ ਠੰਡ ਹੋਵੇ ਚਾਹੇ ਗਰਮੀ ਕੰਮ ਤਾਂ ਕਰਨਾ ਹੀ ਪੈਣਾ ਦਿਹਾੜੀ ਤਾਂ ਲਾਉਣੀ ਪੈਣੀ ਆ ਆਪਣੇ ਡੈਨੇਜ ਹੋ ਗਏ ਜੀ ਮੂਵ ਰਾਈਟ ਨਾ ਡੈਨੇਜ ਸੋਰੀ ਲੈਵਲਰਸ ਸੋ ਹੁਣ ਅਗਲਾ ਸਟੈਪ ਹੋਊਗਾ ਜੀ ਡੈਨੇਜ ਮੂਵ ਕਰਨਾ ਸੋ ਚੱਲੀਏ ਡੈਨੇਜ ਮੂਵ ਕਰੀਏ ਫਿਰ ਅੰਦਰ ਜਾ ਕੇ ਬਹਿੰਦੇ ਹਾਂ ਅੱਜ ਮੂਵੀ ਗਿਆ ਕਲੋਡ ਸੋ ਆਹ ਹੈਗਾ ਜੀ ਐਂਡ ਰਿਜ਼ਲਟ ਡੈਨੇਜਸ ਰੱਖਦੀਆਂ ਨੇ ਅਤੇ ਲੈਵਲਰਸ ਗਾਂ ਨੂੰ ਮੂਵ ਕਰਦੇ ਨੇ ਅਤੇ ਇੱਧਰੋਂ ਵੀ ਹੋ ਗਿਆ ਇਹ ਕੰਮ ਡਨ ਸੋ ਆਪਣਾ ਹੋ ਗਿਆ ਜੀ ਸਾਰੇ ਕੰਮ ਡਨ ਹੋ ਚੁੱਕੇ ਰਾਈਟ ਨਾ ਹੁਣ ਟਾਈਮ ਹੈ ਜੀ ਅੰਦਰ ਜਾ ਕੇ ਬੈਠ ਕੇ ਐਸ਼ ਕਰਨ ਦਾ ਅੰਟਿਲ ਦੇ ਲੋੜ ਸਭ ਆਲੂ ਫਿਰ ਮਾਣੀ ਨੇ ਯਾਰ ਜ਼ਿੰਦਗੀ ਦੇ 2 ਮਿੰਟ ਸੋ ਆਹ ਕਰਦੇ ਪਏ ਨੇ ਲੋਡ ਰਾਈਟ ਨਾਓ ਜੀ ਸੋ ਇਟਸ ਲਾਈਕ ਆਲਮੋਸਟ ਸਟਾਰਟਡ ਲਾਈਕ ਆਫਟਰ ਐਨ ਆਵਰ ਸੋ ਲੋਡ ਕਰਕੇ ਫਿਰ ਪਿੱਛੇ ਦੇਖ ਸਕਦੇ ਜਹਾਜ ਖੜ੍ਹਾ ਬਹੁਤ ਵੱਡਾ ਸੋ ਇਹ ਲੋਡ ਕਰ ਦੇਣਗੇ ਆਹ ਚਲੇ ਨੈਕਸਟ ਪੈਲਟ ਖਿੱਚ ਦਿਓ ਮੁੰਡਿਓ ਸੋ 3 ਲੇਅਰਾਂ ਬਣਾਉਣੀਆਂ ਨੇ ਦੂਜੀ ਦੀ ਆ ਗਈ ਵਾਰੀ ਸੋ ਦੂਜੀ ਵੀ ਆਲਮੋਸਟ ਡਨ ਹੋਣ ਵਾਲੀ ਹੈ ਫਿਰ ਬਾਈ ਉਹਨੇ ਤੀਜੀ ਰੱਖਣਗੇ ਫਿਰ ਇੰਨੀ ਖੁਸ਼ੀ ਹੁੰਦੀ ਜੋ ਆਖਰੀ ਪੈਲਟ ਹੁੰਦਾ ਜੀ ਸੋ ਆਲਮੋਸਟ ਆਖਰੀ ਪੈਲਟ ਆ ਜੀ ਆਪਣਾ ਪੈਲਟ ਦਾ ਮਤਲਬ ਆਖਰੀ ਲੋਡ ਜਿਹੜਾ ਰੱਖਣਾ ਇਹਨਾਂ ਨੇ ਧਰਨਾ ਆਪਣੇ ਇਹਦੇ ਉੱਤੇ ਸੋ ਵੀ ਆਰ ਆਲਮੋਸਟ ਡਨ ਗਾਈਸ ਸੋ ਕੁਛ ਇੱਦਾਂ ਤਾਂ ਲੱਗਦਾ ਜੀ ਆਫਟਰ ਲੋਡਿੰਗ ਅਪ ਸੋ ਹੁਣ ਟਾਈਮ ਆ ਗਿਆ ਸਟਰੈਪਾਂ ਸਿੱਟਣ ਦਾ ਕੁਇਕਲੀ ਜੇ ਬਿਕੋਜ਼ ਮੀਂਹ ਪੈਣ ਲੱਗ ਗਿਆ ਜੀ ਬਹੁਤ ਜ਼ਿਆਦਾ ਰੱਬਾ ਬਟ ਕੀ ਕਸੂਰ ਆ ਸਾਡਾ ਜਿਹੜਾ ਤੂੰ ਸਾਡਾ ਇੰਨੀ ਤਪੱਸਿਆ ਲੈਂਦਾ ਹੈ ਲਾਈਕ ਸ਼ਿਟ ਮੈਨ ਬੱਦਲ ਕਾਲੇ ਸ਼ਾਹ ਕਾਲੇ ਹੋਏ ਪਏ ਨੇ ਅਤੇ ਹੁਣ ਸਟਰੈਪਾਂ ਪਾਉਣ ਦਾ ਟਾਈਮ ਆ ਗਿਆ ਚਲੋ ਪਾਈਏ ਸਿੱਟੀਏ ਸਟਰੈਪਾਂ ਰਾਈ ਨਾ the back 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 the back
ਨਾਲ ਜੋ ਸੋ ਸੈਕਿੰਡ ਲੇਅਰ ਚੁੱਕ ਸੋ ਆਪਣਾ ਰਾਹ ਨਹੀਂ ਹੈਗਾ ਆਪਾਂ ਪਾਣੀ ਪਹਿਲੀ ਸਟ੍ਰੈਮ ਸੋ ਉਹਦੇ ਲਈ ਆਪਾਂ ਯੂਜ਼ ਕਰਾਂਗੇ ਆਪਣਾ लादियां बेल्टां करता हार शिंगार भाई दा सो मैं भी पूरा भिज चुका राइट नाउ सो बस पुछो ही ना ये मीह ने तो बस ही करा दिया जो जो मीह खत्म होया उदों ही मेरी सिक्योरमेंट डन हुई राइट नाउ देख सकते माहौल आले दुआले का कितना शानदार हो रखे बाबे हुण ब्रेकफास्ट करने का टाइम है बट लाइक स्टिल आई हैव टू वेट फॉर द पेपर वर्क सो पेपर वर्क का वेट करते हैं एंड भाई सी गड्डी जी काली गड्डी चक्की फिरता सीगा सो इधर कितनी फिरता होना आजू को फटाफट भाई भी पेपर वर्क लैके फिर निकली लोड लुड हो के गिले हो के पूरे एंड इट्स टाइम टू लीव नाउ सो आप चले हैं बाहर अपने लोकेशन तो सो बोर्ड से तो निकल लग गया राइट नाउ हाँ देखो गेट आ गया जी एग्जिट गेट अपना सिर्फ 4 घंटे दूर बट बिफोर दैट मैनू लगी भुख बिकॉज मैं सवेर का कुछ नहीं खाता सो टाइम टू ईट बट बिफोर ईटिंग मैं चाहता ये वीडियो एंड आप इतनी एंड कर दी तो तुम मिलते हैं नैक्सट वीडियो एंड नैक्सट वीडियो होपफुली इस तो भी लंबा गेड़ा मिलेगा अपन तो होर भी फन एंड मेक श्योर तुम सबसक्राइब लाइक तो कमेंट कर दो जी थैंक यू